ਮੇਰਾ ਨਾਮ ਚਰਨਜੀਤ ਕੌਰ ਹੈ। ਮੈਨੂੰ ਖਾਂਸੀ ਤੇ ਜ਼ੁਕਾਮ ਦੀ ਬਹੁਤ ਪ੍ਰੋਬਲਮ ਸੀਗੀ ਤੇ ਮੈਂ ਬਹੁਤ 2-3 ਸਾਲਾਂ ਤੋਂ ਰਹਿੰਦੀ ਸੀ ਜ਼ਿਆਦਾ ਖਾਂਸੀ ਦੇ ਵਿੱਚ ਰੁੱਝੀ ਤੇ ਬਹੁਤ ਜ਼ਿਆਦਾ ਦਵਾਈਆਂ ਲਈਆਂ ਪਰ ਮੈਨੂੰ ਆਰਾਮ ਨਹੀਂ ਆਇਆ। ਮੇਰੇ ਹਸਬੈਂਡ ਨੂੰ ਕਿਤੇ ਮਿਲੇ ਸੀ ਕੋਈ, ਉਹਨਾਂ ਨੂੰ ਡਾਕਟਰ ਸਰਦਾ ਬਾਰੇ ਦੱਸਿਆ ਗਿਆ ਸੀਗਾ ਤੇ ਡਾਕਟਰ ਸਰਦਾ ਬਾਰੇ ਦੱਸਿਆ ਗਿਆ ਤੇ ਮੇਰੇ ਹਸਬੈਂਡ ਮੈਨੂੰ ਲੈ ਕੇ ਆਏ ਤੇ ਇੱਥੇ ਆ ਕੇ ਅਸੀਂ ਮੈਡਮ ਨਾਲ ਗੱਲਬਾਤ ਕੀਤੀ। ਉਹਨਾਂ ਨੇ ਮੈਨੂੰ ਦਵਾਈ ਵਧੀਆ ਦਿੱਤੀ ਤੇ ਉਹਨਾਂ ਨੂੰ ਬਾਰੇ ਦੱਸਿਆ ਸੀ ਵੀ ਜਿਹੜੇ ਪੰਪ ਦੀ ਸਟੀਮਾਂ ਲੈਂਦੇ ਅਸੀਂ 2-3 ਵਾਰੀ ਵੀ ਉਹ ਬਹੁਤ ਔਖੇ ਰਹਿੰਦੇ ਹਾਂ ਅਸੀਂ। ਉਹ ਕਹਿੰਦੇ ਵੀ ਕੋਈ ਗੱਲ ਨਹੀਂ, ਤੁਸੀਂ ਦਵਾਈ ਪਰਹੇਜ਼ ਨਾਲ ਖਾਓ ਤੇ ਤੁਹਾਨੂੰ ਪੰਪ ਦੀ ਲੋੜ ਕੋਈ ਨਹੀਂ ਪਏਗੀ। 2-3 ਮਹੀਨੇ ਅਸੀਂ ਦਵਾਈ ਲਈ ਪਰ ਹੁਣ ਅਸੀਂ ਬਿਲਕੁਲ ਠੀਕ ਠਾਕ ਹਾਂ। ਧੰਨਵਾਦ।